धर्मराज ने मंगना लिखा, धर्मराज ने मंगना, पाप न कर बंदिया, पाप न कर बंदिया, पाप न कर बंदिया, पाप न कर बंदिया, पाप न कर बंदिया। किसे नहीं चलना, नाल किसे नहीं चलना, पाप न कर बंदिया, पाप न कर बंदिया, पाप न कर बंदिया, पाप न कर बंदिया, पाप न कर बंदिया। तन मिट्टी दे विच रलना, पाप न कर बंदिया, पाप न कर बंदिया, पाप न कर बंदिया, पाप न कर बंदिया, पाप न कर बंदिया। जदों धर्म अदालत लेखा तेरा करसिया, सुन बंदिया जदों धर्म अदालत लेखा तेरा करसिया, चंगे मंदे कर्मा दी जदों फाइल तेरे अगे दर्शिया, चंगे मंदे कर्मा दी जदों फाइल तेरे अगे दर्शिया, धर्मराज ने लिहाज नहीं करना, धर्मराज ने लिहाज नहीं करना, पाप न कर बंदिया, पाप न कर बंदिया, पाप न कर बंदिया, पाप न कर बंदिया, पाप न कर बंदिया। कर बंदिया, पाप न कर बंदिया, पाप न कर बंदिया, पाप न कर बंदिया। पापा दी खटी ते भरिया, जपना सी नाम गवालिया घड़िया, पापा दी खट्टी तजोरिया ते भरिया, जपना सी नाम ते गवालिया घड़िया,
नाम बिना कोई बेली नहीं बनदा, गुरु तो बिना कोई बाहा नहीं फड़दा, नाम बिना कोई बेली नहीं बनदा, गुरु तो बिना कोई बाहा नहीं फड़दा। आया हुक्म ते तैं है चलना, आया हुक्म ते तैं उठ चलना, पाप न कर बंदिया, पाप न कर बंदिया, पाप न कर बंदिया, पाप न कर बंदिया। तेरे नाल किसे नहीं चलना, पाप न कर बंदिया, पाप न कर बंदिया, पाप न कर बंदिया, पाप न कर बंदिया। जीवन दा फूल नित नहीं खिलदा, बार बार नहीं अवसर मिलदा, जीवन दा फूल नित नहीं खिलदा, बार बार नहीं अवसर मिलदा, सफल होए ओता आना जाना, संत सेवा उपकार कमाना, सफल होए उदाना जाना, संत सेवा उपकार कमाना। जेते गुरु तेरा उते चलना, जे तू गुरु तेरा उते चलना, पाप न कर बंदिया, पाप न कर बंदिया, पाप न कर बंदिया, पाप न कर बंदिया। तेरे नाल किसे नहीं चलना, तेरे नाल किसे नहीं चलना, पाप न कर बंदिया, पाप न कर बंदिया, पाप न कर बंदिया, पाप न कर बंदिया। कुछ भी तेरे नाल नहीं जाना, साथ जाएगा नाम दा गहना, कुछ भी तेरे नाल नहीं जाना, साथ जाएगा नाम दा गहना, रेत दे घर सदा नहीं रहंदे, इस जगत तो सबने जाना, रेत दे घर सदा नहीं रहंदे, इस जगत तो सबने जाना, पाके सिखी दे स्वरूप वाला बाणा, पाके सिखी दे स्वरूप वाला बाणा, पाप न कर बंदिया, पाप न कर बंदिया, पाप न कर बंदिया, पाप न कर बंदिया। लिखा धर्मराज ने मंगना, लिखा धर्मराज ने मंगना, पाप न कर बंदिया, पाप न कर बंदिया, पाप न कर बंदिया, पाप न कर बंदिया।
ਸੁਣਾਈਆਂ ਬੁਰਿਆਈਆਂ ਵਾਚੇ ਧਰਮ ਹਜ਼ੂਰ ਹਜ਼ੂਰ ਦਾ ਬਚਨ ਹੈ ਕਿ ਜੋ ਕੁਝ ਤੂੰ ਕਰ ਰਿਹਾ ਅਕਾਲ ਪੁਰਖ ਵਾਹਿਗੁਰੂ ਵੇਖ ਵੀ ਰਿਹਾ ਅਤੇ ਲਿਖ ਵੀ ਰਿਹਾ ਇਹ ਮਤ ਸਮਝ ਪਈ ਇਹ ਜੱਗ ਮਿੱਠਾ ਅਤੇ ਅਗਲਾ ਕਿੰਨੇ ਡਿੱਠਾ ਜਦੋਂ ਹਿਸਾਬ ਹੁੰਦਾ ਤਾਂ ਰੱਤੀ ਮਾਸੇ ਦਾ ਵੀ ਹਿਸਾਬ ਹੋ ਜਾਂਦਾ ਜਦੋਂ ਮਾਲਕ ਬਖਸ਼ਿਸ਼ ਕਰੇ ਤਾਂ ਫਿਰ ਉਹਦਾ ਲੱਖ ਦਾ ਵੀ ਹਿਸਾਬ ਨਹੀਂ ਲੈਂਦਾ ਇਸ ਲਈ ਐਸੇ ਕਰਮ ਨਾ ਕਰ ਕਿ ਜਦੋਂ ਤੂੰ ਨਿਰੰਕਾਰ ਦੇ ਦੁਆਰ ਜਾਵੇਂ ਤੇਰੀ ਆਤਮਾ ਕਲੰਕਿਤ ਹੋਵੇ ਪਾਪਾਂ ਦਾ ਬੋਝਾ ਤੇਰੇ ਸਿਰ 'ਤੇ ਹੋਵੇ ਅਤੇ ਫਿਰ ਕੀ ਮੂੰਹ ਵਿਖਾਏਗਾ ਇਸ ਲਈ ਹਜ਼ੂਰ ਕਹਿੰਦੇ ਹਨ ਕਿ ਹਰ ਵੇਲੇ ਤੇਰੇ ਹਰ ਇੱਕ ਕੰਮ 'ਤੇ ਉਸਦੀ ਅੱਖ ਹੈ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਹੜੇ ਚੰਗੇ ਕਰਮ ਕਰਦੇ ਹਨ ਉਹ ਨੇੜੇ ਹੋ ਜਾਂਦੇ ਹਨ ਨਿਰੰਕਾਰ ਦੇ ਉਹਨਾਂ ਨੂੰ ਸੱਦ ਕੇ ਗੁਰੂ ਆਪਣੇ ਪਾਸ ਬਿਠਾ ਲੈਂਦਾ ਆ ਮੇਰੇ ਬੱਚੇ ਤੂੰ ਬੜਾ ਚੰਗਾ ਕੰਮ ਕੀਤਾ ਅਤੇ ਜਿਹੜੇ ਅਮੋਲਕ ਸਵਾਸ ਪਾ ਕੇ ਨਾਮ ਨਹੀਂ ਜਪਦੇ ਕੁਕਰਮਾਂ ਵਿੱਚ ਪੈ ਜਾਂਦੇ ਹਨ ਨਸ਼ਿਆਂ ਵਿੱਚ ਪੈ ਜਾਂਦੇ ਹਨ ਮਾੜਿਆਂ ਕੰਮਾਂ ਵਿੱਚ ਪੈ ਜਾਂਦੇ ਹਨ ਅਤੇ ਫਿਰ ਜਿਵੇਂ ਇੱਥੇ ਲੋਕ ਉਹਨਾਂ ਕੋਲੋਂ ਨਫ਼ਰਤ ਕਰਦੇ ਨਾ ਕੋਈ ਕੋਲ ਨਹੀਂ ਬੈਠਣ ਦਿੰਦਾ ਇਸੇ ਤਰ੍ਹਾਂ ਉਹਨਾਂ ਦੀ ਆਤਮਾ ਕਲੰਕਿਤ ਹੋ ਜਾਂਦੀ ਹੈ ਉੱਥੇ ਵੀ ਜਾ ਕੇ ਉਹ ਆਦਰ ਨਹੀਂ ਪਾਉਂਦੇ ਨਿਰੰਕਾਰ ਫਿਰ ਉਹਨਾਂ ਨੂੰ 84 ਦੇ ਦੁੱਖਾਂ ਵਿੱਚ ਗੇੜੇ ਵਿੱਚ ਭੇਜ ਦਿੰਦਾ ਅਤੇ ਹਾਲ ਇਹ ਹੋ ਜਾਂਦਾ ਕਿ ਜਮ ਜਮ ਮਰੇ ਮਰੇ ਫਿਰ ਜੰਮੇ ਬਹੁਤ ਸਜਾਏ ਪਈ ਹੈ ਦੇਸ਼ ਲੰਮੇ ਇਹਦੀ ਸਜ਼ਾ ਦਾ ਭਾਗੀ ਨਾ ਬਣ ਇਸ ਲਈ ਤੈਨੂੰ ਸੋਹਣਾ ਮਨੁੱਛਾ ਜਨਮ ਮਿਲਿਆ ਇਸ ਨੂੰ ਜਪ ਜਪ ਕੇ ਮਿੱਠੇ ਬੋਲ ਬੋਲ ਕੇ ਜਾ ਸੇਵਾ ਕਰਕੇ ਕੋਈ ਉਪਕਾਰ ਕਰਕੇ ਜਾ ਤੇਰਾ ਸਰੀਰ ਨਾ ਰਹੇ ਤੇਰੀ ਯਾਦ ਸਦਾ ਅਮਰ ਰਹੇ ਇਸ ਲਈ ਪਾਪ ਨਾ ਕਰ ਬੰਦਿਆ ਲੇਖਾ ਧਰਮ ਰਾਜ ਨੇ ਮੰਗਣਾ ਲੇਖਾ ਧਰਮ ਰਾਜ ਨੇ ਮੰਗਣਾ ਪਾਪ ਨਾ ਕਰ ਬੰਦਿਆ ਪਾਪ ਨਾ ਕਰ ਬੰਦਿਆ ਪਾਪ ਨਾ ਕਰ ਬੰਦਿਆ ਜੀ ਪਾਪ ਨਾ ਕਰ ਬੰਦਿਆ ਓ ਪਾਪ ਨਾ ਕਰ ਬੰਦਿਆ ਪਾਪ ਨਾ ਕਰ ਬੰਦਿਆ ਪਾਪ ਨਾ ਕਰ ਬੰਦਿਆ ਬਾਜੀ ਕਰਕੇ ਤੈਂ ਕੀਤੀ ਜੋ ਕਮਾਈ ਹੈ ਦਗੇ ਬਾਜੀ ਕਰਕੇ ਜੋ ਕੀਤੀ ਤੈਂ ਕਮਾਈ ਹੈ ਲਾਨਤਾਂ ਦੀ ਮਾਲਾ ਐਵੇਂ ਗੱਲ ਵਿੱਚ ਪਾਈ ਹੈ ਲਾਨਤਾਂ ਦੀ ਮਾਲਾ ਐਵੇਂ ਗੱਲ ਵਿੱਚ ਪਾਈ ਹੈ ਬੀਤੇ ਪਿਆਲੇ ਨਾਲ ਖਾਧੇ ਕਬਾਬ ਤੂੰ ਜਪਿਆ ਨਹੀਂ ਨਾਮ ਅੱਗੇ ਭੋਗੇਗਾ ਅਜਾਬ ਤੂੰ ਜਪਿਆ ਨਹੀਂ ਨਾਮ ਅੱਗੇ ਭੋਗੇਗਾ ਅਜਾਬ ਤੂੰ ਯਮਰਾਜ ਨੇ ਹੈ ਤੈਨੂੰ ਦਲਣਾ ਯਮਰਾਜ ਨੇ ਹੈ ਤੈਨੂੰ ਦਲਣਾ ਪਾਪ ਨਾ ਕਰ ਬੰਦਿਆ ਪਾਪ ਨਾ ਕਰ ਬੰਦਿਆ ਪਾਪ ਨਾ ਕਰ ਬੰਦਿਆ ਜੀ ਪਾਪ ਨਾ ਕਰ ਬੰਦਿਆ ਪਾਪ ਨਾ ਕਰ ਬੰਦਿਆ ਜੀ ਪਾਪ ਨਾ ਕਰ ਬੰਦਿਆ ਪਾਪ ਨਾ ਬੰਦਿਆ
पापी कर्म कमाम दे कर दे हाय हाय। ये मत समझ पाप दा बीज बोना तो बड़ा सौखा है, आ जदों किकर दा बीज वेखिए तो बड़ा मखमल वर्गा बड़ा कूला होंदा है, बड़ा सोहना होंदा है, पर जदों बीज बोईए तो जिहड़ा फिर पौधा उगदा वो कंडियां दा भरिया होया, जिथे हथ लाएगा कंडे ही कंडे हैं। पाप दा बीज तो बड़ा प्यारा लगता है पहला, पर जदों प्रफुल्लित होंदा ही ना फिर ये जीवन नू कुंभी नरक बना देंदा है। इसलिए हजूर कहिंदे ने पापा तो डर, कोई चंगा कर्म करना है तो उस वेले कर लै, जे मन विच फुरना होया किसे पाप करन दा तां सोच उसनू देरी पा, हो सकता है कोई तेरा चंगा कर्म तेरे सामने आवे तू पापा दे रस्ते तो हट जावे। इसलिए कह रहे हन लेखा धर्म राज ने मंगना, लेखा धर्म राज ने मंगना, पाप न कर बंदिया, पाप न कर बंदिया, पाप न कर बंदिया जी, पाप न कर बंदिया। हर जी क्यों तेनू जग विच घलिया, खसम छोड़ दूजे पासे लग गए चलिया, पले बन नाम वाली पूंजी जे तू आया है, माया दी चमक तेनू रब क्यों भुलाया है, दुख नरका दे सुन के तू कमना, दुख नरका दे सुन के तू कमना, पाप न कर बंदिया, पाप न कर बंदिया, पाप न कर बंदिया, पाप न कर बंदिया। तिन्ना मुख डरावने जिन्ना विशारे ओ नाओ, एथे दुख गनेरिया अगे ठौर ना थाओ, पाप करन लग्या मनुख सोचदा नहीं कहिंदा केड़ा कोई मैनू वेख रहा है। एक सच्ची कहानी है, एक सेठ ने जिदे घर कोई औलाद नहीं सी, अपने घर एक नौकर रखिया, इस नौकर ने रात दिन अपने सच्चे धर्म माता पिता समझ के सेवा विच लगे रहना, और सेवा नाल ऐसा मन जित लिया इस बच्चे ने कि ये सेठ और इहदी घरवाली सोचदी है भाई साड़ी औलाद कोई नहीं, क्यों ना अपने कार विहार विच इहदा 10% हिस्सा रख लीए, इहदा भी जीवन बन जाएगा, एडी सेवा कर रहा है, ते दसवां हिस्सा ये लै जाएगा कमाई का। मन विच चंगा फुरना होया, कार विहार चलन लगा, दिन दुगनी रात चौगनी तरक्की करन लगे, क्योंकि किसे गरीब दे मुख विच पाना ये गुरु नानक दी गोलक विच पाना है। महापुरख बाबा आनंद सिंह जी महाराज क्या करते सन, भाई जे किसी ने गुरु नानक दी गोलक विच अपनी किरत कमाई नू सफल करना होवे तो गरीब दे मुख विच पाओ। इस सेठ ने हुण इस नू रख तां लिया, दिनों दिन आमदन बदन लगी, ते एक ऐसा सौदा कीता जिदे विच लखां रुपए बच गए, ते मन विच सोचदा है भई एक नौकर 100 रुपये दे महीने दे नौकर नू इतने लख रुपया दे देवांगा, मन बेईमान हो गया, क्योंकि माया जिहड़ी है ये जदों आउंदी है तां मनुख नू अन्ना कर देंदी है, सोचन समझन नहीं देंदी, ते जदों जांदी है तां ऐसी चपेड़ मार के जांदी है
ਕਿ ਮਨੁੱਖ ਨੂੰ ਪਾਗਲ ਕਰਕੇ ਜਾਂਦੀ ਹੈ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਕਿਤੇ ਦੂਰ ਵਾਂਡੇ ਗਿਆ ਹੋਇਆ ਸੀ ਇਸ ਬੱਚੇ ਨੂੰ ਨਾਲ ਲੈ ਕੇ, ਅਤੇ ਡਾਕਟਰ ਦੇ ਨਾਲ ਮਿਲ ਕੇ ਉਸਨੂੰ ਕੁਝ ਰੁਪਏ ਦੇ ਕੇ ਜ਼ਹਿਰ ਦਾ ਟੀਕਾ ਲਵਾ ਦਿੱਤਾ ਉਸ ਬੱਚੇ ਨੂੰ। ਬੱਚਾ ਸਰੀਰ ਛੱਡ ਗਿਆ। ਉਹਦੇ ਮਾਤਾ ਪਿਤਾ ਨੂੰ ਪਹਿਲਾਂ ਤਾਂ ਸੁਨੇਹਾ ਭੇਜਿਆ ਬਈ ਬਿਮਾਰ ਹੈ, ਫਿਰ ਸੀਰੀਅਸ ਹੈ, ਫਿਰ ਆਖਿਆ ਉਹਦਾ ਸਰੀਰ ਹੁਣ ਇੱਥੇ ਨਹੀਂ ਰਿਹਾ। ਅਤੇ ਇੰਨੀ ਦੂਰ ਤੋਂ ਹੁਣ ਇਸਦਾ ਸਰੀਰ ਕਿਵੇਂ ਲਿਆਵਾਂਗੇ, ਸੰਸਕਾਰ ਵੀ ਕਰ ਦਿੱਤਾ। ਅਤੇ ਪਿਆਰੀ ਸਾਧ ਸੰਗਤ, ਜਦੋਂ ਐਸਾ ਕੁਕਰਮ ਐਡਾ ਵੱਡਾ ਇਸਨੇ ਪਾਪ ਕਰ ਲਿਆ, ਅਤੇ ਇੱਕ ਸਾਲ ਦੇ ਬਾਅਦ ਵਾਹਿਗੁਰੂ ਨੇ ਇਸਦੇ ਘਰ ਇੱਕ ਪੁੱਤਰ ਦਿੱਤਾ। ਇਸਦੀ ਘਰਵਾਲੀ ਕਹਿੰਦੀ ਹੈ, ਮੈਂ ਤਾਂ ਸੁਣਿਆ ਸੀ ਕਿ ਪਾਪ ਦਾ ਬੀਜ ਮਾੜਾ ਹੁੰਦਾ ਹੈ, ਪਰ 20 ਸਾਲਾਂ ਬਾਅਦ ਸਾਡੇ ਘਰ ਈਸ਼ਵਰ ਨੇ ਪੁਕਾਰ ਸੁਣੀ ਹੈ, ਸੋਹਣਾ ਲਾਲ ਹੋ ਗਿਆ। ਉਚਾਰਨ ਕਰੋ ਸ੍ਰੀ ਵਾਹਿ। ਬੜਿਆਂ ਲਾਡਾਂ ਪਾਲਾਂ ਦੇ ਨਾਲ, ਬੜਿਆਂ ਲਾਡਾਂ ਨਾਲ ਪਾਲਿਆ, ਬੱਚਾ ਜਵਾਨ ਹੋਇਆ, ਬੜੀ ਧੂਮਧਾਮ ਨਾਲ ਵਿਆਹ ਕੀਤਾ, ਬੜੀਆਂ ਖੁਸ਼ੀਆਂ ਹੋਈਆਂ। ਪਰ ਬੱਚਾ ਜਦੋਂ ਵਿਆਹ ਕੇ ਘਰ ਲਿਆਇਆ ਜਨਾਨੀ ਨੂੰ, ਦੂਸਰੇ ਦਿਨ ਹੀ ਬਿਮਾਰ ਪੈ ਗਿਆ। ਜਿਉਂ ਜਿਉਂ ਹੁਣ ਇਹ ਸੇਠ ਇਸਦਾ ਇਲਾਜ ਕਰਦਾ, ਤਿਉਂ ਤਿਉਂ ਬਿਮਾਰੀ ਵੱਧਦੀ ਜਾ ਰਹੀ ਹੈ। ਜਿਉਂ ਜਿਉਂ ਇਸਦਾ ਇਲਾਜ ਕਰਦਾ, ਕੋਈ ਡਾਕਟਰ ਹਕੀਮ ਨਹੀਂ ਛੱਡਿਆ, ਜਿਤਨਾ ਕਿਸੇ ਨੇ ਮੰਗਿਆ ਮੂੰਹ ਮੰਗਿਆ ਦਿੱਤਾ। ਪਰ ਇੱਥੇ ਨੌਬਤ ਪਹੁੰਚ ਗਈ ਕਿ ਦੁਕਾਨ ਵੀ ਵਿਕ ਗਈ, ਕਾਰ ਵਿਹਾਰ ਵੀ ਜਾਂਦਾ ਰਿਹਾ, ਅੱਜ ਘਰ ਵੀ ਵਿਕ ਗਿਆ, ਹੁਣ ਕਿਰਾਏ ਦੇ ਮਕਾਨ ਵਿੱਚ ਬੈਠੇ ਹਨ। ਬੜਾ ਮਯੂਸ ਬੈਠਾ ਇਹ ਸੇਠ, ਬਈ ਵੇਖੋ ਔਲਾਦ ਹੋਈ ਸੀ ਅਤੇ ਇੰਨੀਆਂ ਦੁੱਖਾਂ ਨਾਲ ਚੋਰੀਆਂ ਕਿਉਂ ਭਰ ਗਈਆਂ ਹਨ। ਹੁਣ ਡਾਕਟਰਾਂ ਹਕੀਮਾਂ ਨੇ ਵੀ ਜਵਾਬ ਦੇ ਦਿੱਤਾ। ਅਤੇ ਜਦੋਂ ਇਸਨੇ ਗਹੁ ਦੇ ਨਾਲ ਉਸ ਬੱਚੇ ਵੱਲ ਤੱਕਿਆ, ਅਤੇ ਇਸਨੂੰ ਉਸ ਨੌਕਰ ਦੀ ਰੂਹ, ਉਹ ਸਰੂਪ ਨਜ਼ਰ ਆਇਆ। ਉਚਾਰਨ ਕਰੋ ਸ੍ਰੀ। ਅਤੇ ਇਹ ਬੱਚਾ ਖਿੜ ਖਿੜਾ ਕੇ ਹੱਸ ਪਿਆ, ਕਹਿਣ ਲੱਗਾ, ਸੇਠ ਜੀ, ਮੈਨੂੰ ਪਛਾਣਿਆ ਜੇ ਮੈਂ ਕੌਣ ਹਾਂ? ਮੈਂ ਉਹੀ ਤੁਹਾਡਾ ਨੌਕਰ ਹਾਂ ਜਿਹਨੂੰ ਤੁਸੀਂ ਜ਼ਹਿਰ ਦੇ ਕੇ ਮਾਰ ਦਿੱਤਾ ਸੀ। ਇਹ ਨਿਰੰਕਾਰ ਹਰ ਇੱਕ ਦੇ ਕੀਤੇ ਹੋਏ 'ਤੇ ਨਿਗਾਹ ਰੱਖਦਾ। ਯਾਦ ਰੱਖੋ, ਉਹ ਹਰ ਇੱਕ ਦੀ ਕਰਨੀ ਨੂੰ ਵਾਚ ਰਿਹਾ, ਦੇਖ ਰਿਹਾ। ਉਹ ਤਾਂ ਬਹਿ ਕੇ ਲੇਖਾ ਸਮਝਾਉਂਦਾ, ਸਗੋਂ ਚਿੱਠਾ ਅੱਗੇ ਰੱਖਦਾ, ਸੇਠ ਜੀ ਮੈਂ ਉਹੀ ਹਾਂ। ਅਤੇ ਸੇਠ ਰੋ ਪਿਆ, ਕਹਿਣ ਲੱਗਾ, ਮੇਰੇ ਤਾਂ ਪਾਪਾਂ ਦੀ ਸਜ਼ਾ ਮੈਨੂੰ ਮਿਲ ਗਈ, ਪਰ ਉਹ ਜਿਹੜੀ ਤੇਰੀ ਘਰ ਵਾਲੀ ਸਾਰਾ ਜੀਵਨ ਛੱਡਦੀ ਰਹੇਗੀ, ਗਲਦੀ ਰਹੇਗੀ, ਉਹਦਾ ਕੀ ਕਸੂਰ ਸੀ? ਅਖੇ ਉਹ ਡਾਕਟਰ ਸੀ ਜਿਸਨੇ ਮੈਨੂੰ ਜ਼ਹਿਰ ਦਾ ਟੀਕਾ ਲਾਇਆ ਸੀ। ਉਸ ਸੇਠ ਨੂੰ ਐਸਾ ਬੈਰਾਗ ਹੋ ਗਿਆ ਕਿ ਉਸੇ ਵੇਲੇ ਖਫਣੀ ਪਾ ਕੇ ਸਾਧੂ ਹੋ ਗਿਆ ਅਤੇ ਇਕਾਗਰ ਚਿੱਤ ਹੋ ਕੇ ਪਰਮੇਸ਼ਰ ਦੀ ਭਗਤੀ ਕਰਨ ਲੱਗਾ। ਤੋ ਪਿਆਰੀ ਸਾਧ ਸੰਗਤ, ਕਿਸੇ ਵੀ ਪਾਪ ਕਰਨ ਤੋਂ ਪਹਿਲਾਂ ਸੋਚਣਾ ਬਣਦਾ। ਅਮੋਲਕ ਸਵਾਸਾਂ ਨੂੰ ਜਪ ਜਪ ਕੇ ਸਫਲ ਕਰ ਲਓਗੇ, ਤੁਹਾਡਾ ਲੋਕ ਵੀ ਸੁਖੀ ਹੋਵੇਗਾ, ਤੁਹਾਡਾ ਪਰਲੋਕ ਵੀ ਸੁਹੇਲਾ ਹੋਵੇਗਾ। ਲੇਖਾ ਧਰਮ ਰਾਜ ਨੇ ਮੰਗਣਾ, ਲੇਖਾ ਧਰਮ ਰਾਜ ਨੇ ਮੰਗਣਾ, ਪਾਪ ਨਾ ਕਰ ਬੰਦਿਆ, ਪਾਪ ਨਾ ਕਰ ਬੰਦਿਆ, ਪਾਪ ਨਾ ਕਰ ਬੰਦਿਆ, ਪਾਪ ਨਾ ਕਰ ਬੰਦਿਆ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
सतनाम वाहेगुरु लिखा धर्मराज ने मंगना पाप न कर बंदिया पाप न कर बंदिया पाप न कर बंदिया की पाप न कर बंदिया विसरे मैं
आज मैनू ना विसरो, तू विसरे मैं मर जावा, साईं जी मैनू ना विसरो, बाबा जी मैनू सतगुरु तेरा अंधा भरम पूरा मन मेरा, बाबा जी मैनू ना विसरो, साईं जी मैनू ना विसरो, तू विसरे मैं मर जावा, साईं जी मैनू ना विसरो, दाता जी मैनू ਪਾਈ ਹੈ ਕਿ ਮਨੁੱਖ ਆਇਆ ਹੈ ਸੇਵਾ ਸਿਮਰਨ ਪਰਉਪਕਾਰ ਕਰਕੇ ਉਸ ਪ੍ਰਭੂ ਦੇ ਨਾਲ ਮਿਲਾਪ ਕਰਨਾ ਹੈ, ਆਪਣੇ ਜੀਵਨ ਨੂੰ ਪਵਿੱਤਰ ਰੱਖਣਾ, ਸਵੱਛ ਰੱਖਣਾ। ਜਿਸ ਤਰ੍ਹਾਂ ਸਮੁੰਦਰ ਦਾ ਪਾਣੀ ਹਵਾੜ ਬਣ ਕੇ ਬੱਦਲਾਂ ਦੀ ਰਾਹੀਂ ਜਾ ਕੇ ਦੂਰ ਵਸਦਾ, ਜਿਹੜਾ ਜਲ ਆਪਣੇ ਮਾਲਕ ਵੱਲ ਚੱਲ ਪੈਂਦਾ ਹੈ ਉਹ ਕਦੇ ਨਾ ਕਦੇ ਜ਼ਰੂਰ ਫਿਰ ਸਮੁੰਦਰ ਵਿੱਚ ਆ ਮਿਲਦਾ ਹੈ। ਇਸੇ ਤਰ੍ਹਾਂ ਸਾਡੀ ਆਤਮਾ ਵੀ ਪਰਮ ਆਤਮਾ ਤੋਂ ਵਿਛੜ ਕੇ ਆਈ ਹੈ। ਜਿਨ੍ਹਾਂ ਨੇ ਆਪਣੇ ਮਨ ਨੂੰ ਨਾਮ ਜਪ ਕੇ ਸੇਵਾ ਕਰਕੇ ਸਦਾ ਨਿਰਮਲ ਰੱਖਿਆ ਹੈ, ਕਿਉਂਕਿ ਸਾਡੀ ਆਤਮਾ ਇੱਕ ਬੂੰਦ ਹੈ, ਉਹ ਪਰਮਾਤਮਾ ਇੱਕ ਸ਼ੋ ਸਾਗਰ ਹੈ। ਜਿਸ ਲਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਭਾਈ ਸਦਾ ਇਸ ਬੂੰਦ ਨੂੰ ਨਿਰਮਲ ਰੱਖੋ, ਨਾਮ ਜਪ ਕੇ, ਸੇਵਾ ਕਰਕੇ, ਸਿਮਰਨ ਕਰਕੇ। ਜਿਵੇਂ ਜਲ ਆ ਰਿਹਾ ਹੈ, ਜਿਹੜਾ ਤਾਂ ਜਲ ਆਪਣੇ ਮਾਲਕ ਨਾਲੋਂ ਵਿਛੜ ਜਾਂਦਾ ਹੈ, ਗੜਿਆਂ ਵਿੱਚ ਪੈ ਜਾਂਦਾ, ਟੋਹਿਆਂ ਵਿੱਚ ਪੈ ਜਾਂਦਾ ਹੈ, ਆਪ ਦੇਖਦੇ ਹੋ ਉਸ ਜਲ ਦਾ ਕੀ ਹਾਲ ਹੁੰਦਾ। ਉਸ ਜਲ 'ਤੇ ਕਾਈ ਆ ਜਾਂਦੀ ਹੈ, ਕੀੜੇ ਪੈ ਜਾਂਦੇ ਹਨ, ਮੁਛਕ ਮਾਰਨ ਲੱਗਦਾ। ਇਸੇ ਤਰ੍ਹਾਂ ਜਦੋਂ ਅਸੀਂ ਪਰਮੇਸ਼ਰ ਦੇ ਸਿਮਰਨ ਤੋਂ, ਨਾਮ ਤੋਂ ਵਿਛੜ ਜਾਂਦੇ ਹਾਂ ਤਾਂ ਸਾਡੀ ਵੀ ਮਨ ਦੀ ਇਹੀ ਹਾਲਤ ਹੁੰਦੀ ਹੈ। ਇਸ ਲਈ ਰੱਬ ਦੇ ਪਿਆਰੇ ਜੋ ਹੁੰਦੇ ਹਨ, ਉਹਨਾਂ ਨੇ ਨਾਮ ਨੂੰ ਹੀ ਆਪਣੇ ਪ੍ਰਾਣਾਂ ਦਾ ਆਧਾਰ ਬਣਾ ਲਿਆ ਹੈ। ਨਾਮ ਵਿਸਰੇ ਉਹਨਾਂ ਦੀ ਮੌਤ ਹੋ ਜਾਂਦੀ, ਕਿਉਂਕਿ ਜੇ ਸਵਾਸਾਂ ਦੀ ਪੂੰਜੀ ਸਮਾਪਤ ਹੋ ਜਾਵੇ ਤਾਂ ਇਸ ਸਰੀਰ ਦਾ ਅੰਤ ਹੋ ਜਾਂਦਾ। ਅਤੇ ਜੇ ਪਰਮੇਸ਼ਰ ਦੇ ਨਾਮ ਨੂੰ ਨਹੀਂ ਜਪਦਾ ਜਿਹੜਾ ਮਨੁੱਖ, ਉਹਦੀ ਆਤਮਿਕ ਮੌਤ ਹੋ ਜਾਂਦੀ ਹੈ। ਇਸ ਲਈ ਆਤਮਿਕ ਜੀਵਨ ਰੱਬ ਦੇ ਪਿਆਰੇ ਜਿਉਂਦੇ ਹਨ, ਜਿਸ ਕਰਕੇ ਇਹ ਅਰਦਾਸ ਕੀਤੀ, ਸਾਈਂ ਜੀ ਮੈਨੂੰ ਨਾ ਵਿਸਰੋ, ਬਾਬਾ ਜੀ ਮੈਨੂੰ ਨਾ ਵਿਸਰੋ, ਸਾਈਂ ਜੀ ਮੈਨੂੰ ਨਾ
विसरो दाता जी मैनू ना विसरो तू विसरे मैं मर जावा साईं जी मैनू ना विसरो गुरु जी मैनू ना विसरो तू विसरे मैं मर जावा साईं जी मैनू ना विसरो दाता जी मैनू ना विसरो
तन मेरा चरण धूड़ होवे तेरे प्यारे महापुरखा दी तन मेरा चरण धूड़ होवे नाम तेरा मैनू मिठा लगे दूर होवे साईं जी मैनू ना विसरो दाता जी मैनू ना विसरो तू विसरे मैं मर जावा साईं जी मैनू ना विसरो दाता जी मैनू ना विसरो प्रतिपालक वाहे गुरु है सबदा प्रतिपालक कोट ब्रह्मंडा दा है मालिक तू है सबदा स्वामी सतगुर तू है अंतर जामी सतगुर साईं जी मैनू ना विसरो दाता जी मैनू ना विसरो तू विसरे मैं मर जावा साईं जी मैनू ना विसरो दाता जी मैनू ना विसरो तू विसरे मैं मर जावा तू विसरे खिन विच नीचों ऊंच करो जी खिन विच राजियों रंग करो जी खिन विच नीचों ऊंच करो जी खिन विच राजियों रंग करो जी डूंगे जल थल कर देवो जी ताई सुमेर करो जी डूंगे जल थल कर देवो जी खूहा ताई सुमेर करो जी साईं जी मैनू ना विसरो दाता जी मैनू ना विसरो तू विसरे मैं मर जावा साईं जी मैनू ना विसरो मूर्ख तो पंडित कर दे कर देवो मूर्ख तो पंडित कर देवो दुनिया नूं
सकने कर दे ओ धरती तो आकाश चढ़ावो आकाशों भी आप गिराओ साईं जी मैनू ना विसरो बाबा जी मैनू ना विसरो तू विसरे मैं मर जावा साईं जी मैनू ना विसरो दाता जी मैनू ना विसरो विसरे में मर जावा साईं जी मैनू ना विसरो बाबा जी मैनू ना विसरो सब किछ तू ही प्रतिपालक तू ही मेरा साई तू ही मेरा मालक तू ही मेरा सब किछ तू ही प्रतिपालक तू ही मेरा साई तू ही मेरा मालक तू ही मेरा दाता ज्ञाता अंतर जामी पुरख विधाता साईं जी मैनू ना विसरो बाबा जी मैनू ना विसरो तू विसरे मैं मर जावा साईं जी मैनू ना विसरो जी मैनू ना विसरो तू विसरे मैं मर जावा तू विसरे मैं मर जावा साईं जी मैनू ना विसरो दाता जी मैनू ना विसरो विसारो दाता ना भुलो सानू नाही भुलावो ना विसरो ना विसारो दाता हर दम नाल रहो मेरे घर जी अपना नाम जपावो हर दम नाल रहो मेरे हर जी अपना नाम जपावो दाता साईं जी मैनू ना विसरो दाता जी मैनू ना विसरो तू विसरे मैं मर जावा साईं जी मैनू साईं जी मैनू ना विसरो साईं जी मैनू ना विसरो प्यार दियां अरदासां भाई रूपा जी नाम दे रशिए
ਜਿਨ੍ਹਾਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਪਾਸੋਂ ਨਾਮ ਦੀ ਦਾਤ ਪ੍ਰਾਪਤ ਕੀਤੀ। ਸੋਹਣਾ ਨਾਮ ਦਾ ਰੰਗ ਚੜ੍ਹਿਆ ਹੈ ਅੰਮ੍ਰਿਤ ਵੇਲੇ ਜਾਗ ਕੇ, ਇਸ਼ਨਾਨ ਕਰਕੇ ਨਿਤਨੇਮ ਕਰਦੇ ਹਨ ਅਤੇ ਦਿਨੇ ਜਾ ਕੇ ਲੱਕੜਾਂ ਕੱਟ ਕੇ ਲਿਆਉਣੀਆਂ, ਮੁੱਲ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਨਾ। ਅੱਜ ਲੱਕੜਾਂ ਕੱਟਣ ਲਈ ਜਾ ਰਹੇ ਹਨ, ਗਰਮੀਆਂ ਦੇ ਦਿਨ ਹਨ, ਇੱਕ ਕੜਾ ਜਲ ਦਾ ਵੀ ਨਾਲ ਲੈ ਲਿਆ, ਬਈ ਪਿਆਸ ਲੱਗਦੀ ਹੈ। ਘਰੋਂ ਪ੍ਰਸ਼ਾਦ ਛੱਕ ਕੇ ਗਏ ਸੀ ਤੇ ਜਦੋਂ ਥੋੜਾ ਜਿਹਾ ਚਿਰ ਕੰਮ ਕੀਤਾ ਤੇ ਪਿਆਸ ਲੱਗੀ ਤੇ ਆ ਕੇ ਘੜੇ ਦਾ ਜਲ ਵੇਖਿਆ, ਜਲ ਠੰਡਾ ਸ਼ੀਤ ਵਰਗਾ ਹੈ ਤੇ ਆਪਣੇ ਪਿਤਾ ਨੂੰ ਬੇਨਤੀ ਕਰਦੇ ਹਨ, ਭਾਈ ਰੂਪਾ ਜੀ ਬਈ ਇਹ ਜਲ ਸਾਡੇ ਪੀਣ ਦਾ ਨਹੀਂ, ਇਹ ਜਲ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੇ ਆ ਕੇ ਪੀਵਣ ਤਾਂ ਕਿਤਨੀਆਂ ਬਖਸ਼ਿਸ਼ਾਂ ਹੋਣਗੀਆਂ। ਮਨ ਵਿੱਚ ਥਾਣ ਲਿਆ, ਹੇ ਸਤਿਗੁਰੂ, ਹੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਹੇ ਮੀਰੀ ਪੀਰੀ ਦੇ ਮਾਲਕ, ਪਹਿਲਾਂ ਜਲ ਤੂੰ ਛਕੇਗਾ ਤੇ ਫਿਰ ਮੈਂ ਪੀਵਾਂਗਾ। ਥੋੜਾ ਸਮਾਂ ਬੀਤਿਆ, ਪਿਆਸ ਵਧੀ, ਰਿਹਾ ਨਹੀਂ ਜਾਂਦਾ ਪਰ ਮਨ ਅਰਦਾਸ ਵਿੱਚ ਜੁੜ ਗਿਆ, ਇਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਹ ਜਲ ਤੇਰੇ ਪੀਣ ਦਾ, ਇਹ ਜਲ ਜੇ ਤੂੰ ਪੀਵੇਂ। ਇੱਧਰ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਭਾਈ ਸਾਈਂ ਦਾਸ ਦੇ ਘਰ ਨੂੰ ਭਾਗ ਲਾ ਰਹੇ ਹਨ ਤੇ ਆਪਣੇ ਪਿਆਰਿਆਂ ਦੀ ਅਰਦਾਸ ਸੁਣ ਕੇ, ਆਪਣੇ ਪਿਆਰਿਆਂ ਦੀ ਅਰਦਾਸ ਸੁਣ ਕੇ ਹਜ਼ੂਰ ਕਹਿਣ ਲੱਗੇ ਘੋੜਾ ਤਿਆਰ ਕਰੋ। ਘੋੜੇ ਤੇ ਸਵਾਰ ਹੋਏ ਤੇ ਫਿਰ ਆ ਗਏ, ਇਹ ਪਿਆਸ ਦੇ ਨਾਲ ਦੋਨੋਂ ਜਣੇ, ਭਾਈ ਰੂਪਾ ਤੇ ਇਹਦਾ ਪਿਤਾ ਭਾਈ ਸਾਧੂ ਰਾਮ, ਇਹ ਦੋਵੇਂ ਜਣੇ ਮੂਰਛਿਤ ਹੋਏ ਪਏ ਹਨ ਔਰ ਕਿਤੇ ਕਿਤੇ ਇਹ ਹੀ ਆਵਾਜ਼ ਮੂੰਹੋਂ ਨਿਕਲਦੀ ਹੈ, ਹੇ ਸਤਿਗੁਰੂ ਆਓ ਨਾ, ਜਲ ਛਕੋ ਨਾ ਤੇ ਤੁਹਾਡਾ ਸੀਤ ਪ੍ਰਸ਼ਾਦ ਅਸੀਂ ਵੀ ਛਕੀਏ। ਕਿਉਂਕਿ ਅੱਤ ਦੀ ਗਰਮੀ ਹੈ, ਪਏ ਹਨ ਅਣਹੋਸ਼ੀਆਂ ਦੋ ਲੋਥਾਂ ਪਈਆਂ ਹਨ ਤੇ ਸਿਸਕ ਰਹੀਆਂ ਹਨ ਗੁਰੂ ਦੇ ਦਰਸ਼ਨਾਂ ਨੂੰ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਅੰਤਰਜਾਮੀ ਸਭ ਵਿਦ ਜਾਣੇ ਤਾਂ ਕਿਸ ਪੈ ਆਖ ਸੁਣਾਈਏ, ਪਲੋ ਪਲੀ ਵਿੱਚ ਆ ਕੇ ਆਵਾਜ਼ ਦਿੱਤੀ, ਭਾਈ ਰੂਪਾ ਸਾਨੂੰ ਜਲ ਛਕਾ, ਬਈ ਸੁਰਜੀਤ ਕੀਤਾ। ਭਾਈ ਰੂਪੇ ਨੇ ਬੜੇ ਪਿਆਰ ਦੇ ਨਾਲ ਹਜ਼ੂਰ ਨੂੰ ਠੰਡਾ ਜਲ ਛਕਾਇਆ। ਅੱਖਾਂ ਵੇਖ ਵੇਖ ਰੱਜਦੀਆਂ ਨਹੀਂ, ਮੁੜ ਮੁੜ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੋਹਣੇ ਚਿਹਰੇ ਵੱਲ ਨਿਗਾਹ ਹੈ, ਤੱਕ ਲਗਾ ਕੇ ਬੈਠੇ ਹਨ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਦਰੀ ਨਦਰ ਨਿਹਾਲ ਕਰ ਦਿੱਤਾ, ਆਖਿਆ ਰੂਪਿਆ ਹੁਣ ਲੱਕੜਾਂ ਵੱਢਣ ਦੀ ਲੋੜ ਨਹੀਂ, ਹੁਣ ਤੂੰ ਲੋਕਾਂ ਦੇ ਪਾਪ ਕੱਟਿਆ ਕਰੇਗਾ, ਰਿੱਧੀਆਂ ਸਿੱਧੀਆਂ ਦਾ ਤੇਰੇ ਹਿਰਦੇ ਵਿੱਚ ਨਿਵਾਸ ਹੋ ਜਾਏਗਾ, ਤੇਰੀ ਰਸਨਾ ਤੇ ਬੈਠ ਕੇ ਮੈਂ ਆਪ ਬੋਲਾਂਗਾ, ਜੋ ਤੂੰ ਕਹੇਗਾ ਉਹ ਸੱਤ ਹੋ ਜਾਏਗਾ, ਤੇਰਾ ਨਗਰ ਵਸੇਗਾ ਤੇਰੇ ਨਾਮ ਤੇ। ਤੇ ਸਤਿਗੁਰਾਂ ਨੇ ਮੰਜੀ ਬਖਸ਼ੀ ਕਿ ਹੁਣ ਤੁਸੀਂ ਨਾਮ ਦਾ ਪ੍ਰਚਾਰ ਕਰਨਾ, ਤੋ ਜਿਨ੍ਹਾਂ ਨੇ ਭਾਈ ਇਹ ਦਾਤ ਮੰਗੀ ਹੈ ਨਾ ਵਿਸਰੋ ਦੀ, ਫਿਰ ਗੁਰੂ ਆਪ ਹਿਰਦੇ ਵਿੱਚ ਵਸ ਗਿਆ। ਦਾਤਾ ਜੀ ਮੈਨੂੰ ਨਾ ਵਿਸਰੋ, ਦਾਤਾ ਜੀ ਮੈਨੂੰ ਨਾ ਵਿਸਰੋ, ਤੂੰ ਵਿਸਰੇ ਮੈਂ ਮਰ ਜਾਵਾਂ, ਸਾਈਂ ਜੀ ਮੈਨੂੰ ਨਾ ਵਿਸਰੋ, ਦਾਤਾ ਜੀ ਮੈਨੂੰ ਨਾ ਵਿਸਰੋ, ਤੂੰ ਵਿਸਰੇ ਮੈਂ ਮਰ ਜਾਵਾਂ, ਤੂੰ ਵਿਸਰੇ ਮੈਂ ਮਰ ਜਾਵਾਂ, ਤੂੰ ਵਿਸਰੇ ਮੈਂ ਮਰ ਜਾਵਾਂ, ਤੂੰ ਵਿਸਰੇ ਮੈਂ ਮਰ ਜਾਵਾਂ।
दाता जी मैनू ना विसरो, साईं जी मैनू ना विसरो, दाता जी मैनू ना विसरो, साईं जी मैनू ना विसरो, दाता जी मैनू ना विसरो, साईं जी मैनू ना विसरो, दादा जी मैनू ना विसरो।